ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੋਸਟ ਲੀਡਰ ਸਾਹਿਬਾਨ, ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਮਹਾਨ ਲੀਡਰ ਮਿੱਤਲ ਸਾਹਿਬ, ਇਸ ਜ਼ਿਲ੍ਹੇ ਦੇ ਤੇ ਬਰਨਾਲਾ ਜ਼ਿਲ੍ਹਾ ਦੇ ਬਹਾਦਰ ਜੋਜਨ ਵਾਲੇ ਵਰਕਰ ਤੇ ਲੀਡਰ ਸਾਹਿਬਾਨ ਤੇ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਈ ਐਡਾ ਵੱਡਾ ਘੱਟ ਫਤਿਹ ਪਤਾ ਨੀ ਕਿਉਂ ਨੀ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਭਾਵੇਂ ਰੋਸ ਰੈਲੀ ਰੱਖੀ ਸੀ, ਪਰ ਤੁਸੀਂ ਇਸ ਰੋਸ ਰੈਲੀ ਨੂੰ ਰੋਸ ਰੈਲਾ ਬਣਾਤਾ। ਮੇਰਾ ਖਿਆਲ ਹੈ ਕਿ ਏਡਾ ਵੱਡਾ ਅਖੰਡ ਸਾਰੇ ਪੰਜਾਬ ਦੀ ਕੋਈ ਕਾਨਫਰੰਸ ਜਾਂ ਅਕਾਲੀ ਦਲ ਵੱਲੋਂ ਰੱਖੀ ਜਾਏ, ਏਡਾ ਵੱਡਾ ਘੱਟ ਉੱਥੇ ਹੁੰਦਾ ਸੀ। ਲੇਕਿਨ ਮੈਂ ਤੁਹਾਡਾ ਧੰਨਵਾਦੀ ਹਾਂ, ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਹੈ ਕਿ ਤੁਸੀਂ ਏਡਾ ਵੱਡਾ ਘੱਟ ਕੀਤਾ। ਇਹ ਜੋ ਧਰਨਾ ਹੈ ਇਹ ਵੀਰੋ ਤੁਸੀਂ ਰੱਖਿਆ ਤਾਂ ਇਹ ਹੈ ਕਿ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਜੋ ਸੰਗਤ ਨਾਲ ਵਾਅਦੇ ਕੀਤੇ ਸਨ ਉਹਨਾਂ ਚੋਂ ਇੱਕ ਵੀ ਪੂਰਾ ਨਹੀਂ ਕੀਤਾ। ਜੇ ਇੱਕ ਅੱਧਾ ਪੂਰਾ ਕੀਤਾ ਹੋਵੇ ਤਾਂ ਵੀ ਆਪਾਂ ਸਮਝੇ ਵੀ ਕੋਈ ਸ਼ੁਰੂਆਤ ਹੋਈ ਹੈ। ਲੇਕਿਨ ਮੈਂ ਵੀਰੋ ਤੁਹਾਨੂੰ ਕਹਿਣਾ ਕਿ ਇਹ ਕਾਂਗਰਸ ਪਾਰਟੀ ਜਿਹਦਾ ਅਮਰਿੰਦਰ ਸਿੰਘ ਅੱਜ ਪੰਜਾਬ ਦਾ ਚੀਫ ਮਿਨਿਸਟਰ ਹੈ, ਇਹਦਾ ਇਤਿਹਾਸ ਦੇਖ ਲਓ, ਇਹ ਪੰਜਾਬ ਦੀ ਤੇ ਖਾਸ ਕਰਕੇ ਸਿੱਖਾਂ ਦੀ ਦੁਸ਼ਮਣ ਵਨ ਪਾਰਟੀ ਹੈ। ਮੈਨੂੰ ਤਕਰੀਬਨ 70 ਸਾਲ ਹੋ ਗਏ ਪੰਜਾਬ ਦੇ ਹਿੱਤਾਂ ਲਈ, ਦੇਸ਼ ਦੇ ਹਿੱਤਾਂ ਲਈ ਇਸ ਪਾਰਟੀ ਨਾਲ ਲੜਦਿਆਂ। ਇਹ ਪਾਰਟੀ ਜਦੋਂ ਬਣੀ ਕਾਂਗਰਸ ਦਾ ਰਾਜ ਬਣ ਗਿਆ, ਅਲੱਗ ਹੋਈ, ਇਹਨਾਂ ਦੇ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਬਣੇ ਪੰਡਿਤ ਜਵਾਹਰ ਲਾਲ ਨਹਿਰੂ, ਜਿਸ ਤੋਂ ਕਦੇ ਆਸ ਨਹੀਂ ਸੀ ਕਿ ਤੁਹਾਡੇ ਨਾਲ ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਵਰਕਰਾ ਕਰਨਗੇ, ਉਹਨਾਂ ਨੇ ਵਿਚਕਰਾ ਸ਼ੁਰੂ ਕਰਤਾ। ਸਾਡੇ ਪਹਿਲੇ ਉਸ ਵੇਲੇ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਮਾਸਟਰ ਤਾਰਾ ਸਿੰਘ ਜੀ ਸਨ। ਉਹ ਆਜ਼ਾਦੀ ਮਿਲਣ ਤੋਂ ਕੁਛ ਚਿਰ ਬਾਅਦ ਸਿਰਫ ਇਸ ਵਾਸਤੇ ਦਿੱਲੀ ਜਾਣ ਦਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਜੋ ਸਾਡੇ ਨਾਲ ਵਾਅਦੇ ਤੁਸੀਂ ਆਜ਼ਾਦੀ ਮਿਲਣ ਤੋਂ ਪਹਿਲਾਂ ਕੀਤੇ ਸਨ ਉਹਨਾਂ ਨੂੰ ਪੂਰਾ ਕਰੋ। ਇਹ ਕੋਈ ਬਗਾਵਤ ਨਹੀਂ ਸੀ, ਇਹ ਤਾਂ ਸਧਾਰਨ ਹੈ। ਛੋਟੇ ਵੀ ਕਿਸੇ ਅਫਸਰ ਕੋਲੇ ਜਾਂਦੇ ਹੋ, ਵੱਡੇ ਕੋਲੇ ਜਾਂਦੇ ਹੋ, ਚੀਫ ਮਿਨਿਸਟਰ ਕੋਲੇ ਜਾਂਦੇ ਹੋ, ਇਹ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ।
लेकिन किन्ने दुख की गल है कि पंडित जवाहरलाल नेहरू जी उन्होंने मिलना दर्दी सी पहला सियासी कैदी मास्टर तारा सिंह जी बनाया उन्होंने गिरफ्तार किया बहुत दूर काले कानून के तहत उन्होंने उत्थे रखा एक लड़ाई आई मैं गलता करना चाहना कि नेड़ी नवी पीढ़ी जी है मैं कोई गल नहीं करना चाहता जरा मेरे तो पहला हुई हो पुरानिया गलों का पता नहीं कि कांग्रेस साड़ी कितनी दुश्मन जमात है बड़ा जरूरी है कि उन्हां तक जानकारी भेजी जाए सब तो पहला मसला आजादी तो बाद जो कांग्रेस ने आप फैसला किया कि असी आजादी तो मिलने के बाद बोली के आधार से सूबे बनावांगे यह कोई असी नहीं मंगिया यह कांग्रेस ने आप फैसला किया होया कि उससे अमल हो गया थोनू पंजाब के लोगों इनकार कर दिता हालांकि साडा केस सबों ज्यादा मजबूत सी पंजाबी बोलते लोग सर पंजाबी इलाका सर और इन्ने लफ्ज वरते कि पंजाबी सूबा मेरी लाश से बनेगा पंजाबी सूबा मंगने वाले ने इस दिमाग च रहेगा और सानू एक गल बनवाने वास्ते बहुत बड़ी लड़ाई लड़नी पई ते लखां लोगों नूं जेलां जाना पिया तां इह साडी गल ते सहमति होई लेकिन जिवें दस्सिया कि अमरिंदर सिंह मुकर गया यह तो छोटा जिहा है यह तो इंदिरा गांधी भी मुकरदी रही है जवाहरलाल नेहरू भी मुकरदा रहा इसका इन्हां दा इतिहास है वीरों बनाता मजबूरन पंजाबी सूबा लेकिन उन्हें लंगड़ा सूबा बनाता कोई सूबा होता है जे उदा राजधानी ना होवे उदे सारे पंजाबी बोलने लाके उदे विच ना दिते जांदे होण तां की उहनूं मुकम्मल सूबा कहा जा सकदा है थोड़ा जिला संगरूर है जे संगरूर का ना ही नहीं तो फिर की थोड़ा जिला होया इत ही उन्होंने तसली नहीं जो थोड़े ना तशद्दुद होया जुल्म होया जबर होया बेइंसाफी होया कांग्रेस के निजाम के सेंटर में उदे ते किताबां लिखी जा सकती कंटेबंदी बोलिया जा सकता है और की है जेडे ना मुगलों ने किए हो ना अंग्रेजों ने किए हो आप पता नहीं की गल है जो गल भुल जाने ये लोड़ है कि आने वाली पीढ़ी को ये गल दसिया जा ताकि उन्होंने दू कुछ हरकत च आवे कोई जोश च आवे कोई पता लगे कि साडा की कीता है देखो कदे कोई सिख बर्दाश्त कर सकदा है जां सही सोच वाला हिंदू बर्दाश्त कर सकदा है कि हरमिंदर साहब वर्गे पवित्र स्थान उहदे ते सरकार फौजी हमला करे अकाल तख्त नूं तारदेरी कर दे हरमिंदर साहब गोलियां नाल सख्ती कर दे ते उत्थे गुरु ग्रंथ साहिब महाराज जो प्रकाश सन उन्हां दे उत्ते गोलियां वज्जन
और दिन केड़ा छड़ गया जिधर श्री गुरु अर्जन देव महाराज की शहादत का दिन सी परिक्रमा भरी सी इन्ना बड़ा लहू रवान होया कि पवित्र जल उठे जो इशनान करदे आपा ओ पवित्र सरोवर खून ना लाल हो गया। मैं आप उते दर्शन करके आया हूं दुबारा उते ए तस्वीर कले अमरिंदर दा नाम मैं तक कोई सारा मेरे सामने एक तस्वीर है सारी आजादी तो बाद दी फिर वीरो इन्हें नहीं थे तसल्ली नहीं हुई जो 84 च कतलाम कीते है बेगुनाह लोगों को मारया है गला चार पा के सारे एक किले किले दुनिया दे ताज पे किसे हुकूमत नहीं करना होवे ते एक भी बंदे नु सजा ना दी जावे किड्डा वड्डा जबर गुनाह है कि ये लोग अपन नु लोकराज वाली पार्टी कह सकदे कांग्रेस वाले इथे नहीं कल्ले सियासी तौर ते पॉलिटिकल इकोनॉमिक तौर ते साडी जिंद जान जिहड़ी आ पानी है पानी ना होवे तुसी रेगिस्तान बन जाओगे भूखे मर जाओगे ए भी खोलिया उन्होंने सारे खून छिक्के दे रंग के क्योंकि दरियावां दा पानी ओहदा हुंदा है जिहड़े दरिया विचों वगदे हो ओ भी साडा दरियावां दा पानी जिहड़ा है ओ खोलिया राजधानी खोली पंजाबी बोलदे इलाके खोले कोई सानू वड्डी इंडस्ट्री नहीं दित्ती और इत्थों तक कि जदों अतवाद दा समां सी उदों इन्हां ने जो फौज जो पुलिस जो सेंट्रल फोर्सेस रखियां सन उन्हां दियां तनखां गड्डियां दा खर्चा जिन्ना होया ਉਹ ਸਾਡੇ ਚ ਅੰਗਰੇਜ਼ ਪਿੰਡਾਂ ਚੌਕੀ ਪਾ ਦਿੰਦੇ ਸਨ ਤੇ ਉਹ ਚੌਕੀ ਦਾ ਖਰਚ ਪਿੰਡ ਵਾਲਿਆਂ ਨੂੰ ਭਰਨਾ ਪੈਂਦਾ ਸੀ ਇਸ ਤਰ੍ਹਾਂ ਉਹਨਾਂ ਨੇ ਇਹ ਸਾਰਾ ਕਰਜ਼ਾ ਪੰਜਾਬ ਤੇ ਪਾ ਦਿੱਤਾ ਮੈਨੂੰ ਦੁੱਖ ਹੈ ਕਿ ਸਮੇਂ ਦੀ ਜੋ ਕਾਂਗਰਸ ਸਰਕਾਰ ਸੀ ਉਹਨੇ ਇਤਰਾਜ਼ ਨਹੀਂ ਕੀਤਾ नेशनल मसला सी एक पंजाब का मसला नहीं थी कि वीरो गुजराल साहब प्राइम मिनिस्टर बन गए मैं चीफ मिनिस्टर बन गया धन्यवादी हाँ उन्हों का कि मैं उन्होंने जाके कहा कि साढ़े नाल बड़ी बेइंसाफी है उन्होंने दो मिनट वो कर्जा माफ करता क्योंकि उन्हें पता सी एक गलत मेरा एक गल्ला पुरानिया ਤੁਸੀਂ ਇਹ ਗੱਲੇ ਢਿੰਸਾ ਸਾਹਿਬ ਦੀ ਛੇੜ ਲੈਂਦੇ ਹੋ ਤੇ ਉਹ ਗੱਲਾਂ ਕਾਂਗਰਸ ਦੀ ਵਿਰੋਧ ਤੁਹਾਡੀ ਪੱਕੀ ਦੁਸ਼ਮਣ ਇਹੀ ਗੱਲਾਂ ਨਹੀਂ ਕਾਂਗਰਸ ਦੇ ਸਮੇਂ ਬਹੁਤ ਵੱਡੀਆਂ ਬੇਇਨਸਾਫੀਆਂ ਹੋਈਆਂ ਜੋ ਕੁਝ ਤੁਹਾਡੇ ਨਾਲ ਪ੍ਰਾਪਤੀ ਹੋਈ ਹੈ ਇਹ ਜਦੋਂ ਬੀਜੇਪੀ ਦੀ ਵਾਜਪਾਈ ਸਾਹਿਬ ਸਰਕਾਰ ਆਏ ਉਦੋਂ ਸਭ ਤੋਂ ਵੱਡੀ ਹਿੰਦੁਸਤਾਨ ਦੀ ਇੰਡਸਟਰੀ ਆਪਾਂ ਨੂੰ ਮਿਲੀ रिफाइनरी जेड़ी मिली है मेरा मतलब है फिर आज करतारपुर साहब का लांगा ये मोदी साहब ने दिता जिड़े जिन्होंने 84 कदम किए जिड़े कांग्रेस की सेंट्रल सरकार ने उन्होंने वजीरियां दित्तियां उन्होंने वड्डे ओहदे दित्ते जे उन्होंने जेल भेजिया ये भी मोदी साहब ने किया हूं भी उन्होंने इनक्वायरियां चल रही जेड़ियां कौमां जेड़े लोग ए पहचान नहीं कर सकते करदे कि साडा दोस्त कौन है साडा मित्र कौन है ते साडा दुश्मन कौन प्रभु जे कांग्रेस तो तुसी आस रखोगे
ਇਹ ਫਿਰ ਤੁਹਾਨੂੰ ਆਪ ਹੀ ਗਲਤ ਫਹਿਮੀ ਹੋਊਗੀ। ਮੈਂ ਤਾਂ ਹੈਰਾਨ ਹਾਂ ਕਿ ਜਦੋਂ ਇਹ ਕੁਝ ਹੋਇਆ ਤਾਂ ਲੋਕ ਸਮਝਦੇ ਸਨ ਦੇਸ਼ ਦੇ ਤੇ ਵਿਦੇਸ਼ਾਂ ਦੇ ਲੋਕ ਕਿ ਹੁਣ ਅਖੀਰ ਕੀਤੀ ਗਈ ਹੈ ਸਿੱਖਾਂ ਦੇ ਕਾਂਗਰਸ ਦੇ ਦਰਮਿਆਨ। ਪਰ ਪਤਾ ਨੀ ਕਿਉਂ ਭੁੱਲ ਜਾਂਦੇ ਫਿਰ ਉਹਨਾਂ ਦੀ ਸਰਕਾਰ ਬਣਾ ਦਿੰਦੇ ਹੋ, ਫਿਰ ਉਹ ਆਪਾਂ ਨੂੰ ਲੁੱਟਦੇ ਆ ਕੁੱਟਦੇ ਆ, ਫਿਰ ਆਪਾਂ ਤੁਹਾਡੇ ਕੋਲੇ ਆਉਂਦੇ ਹਾਂ, ਫਿਰ ਜਾ ਕੇ ਹੌਲੀ ਹੌਲੀ ਤੁਹਾਨੂੰ ਸਮਝ ਆਉਂਦੀ। ਇਹ ਸਮਝ ਲਓ ਕਿ ਕਾਂਗਰਸ ਤੁਹਾਡੀ ਦੁਸ਼ਮਣ ਸਰਕਾਰ। ਅਮਰਿੰਦਰ ਸਿੰਘ ਨੇ ਵਾਅਦੇ ਕੀਤੇ, ਤੁਸੀਂ ਕਿਉਂ ਵਿਸ਼ਵਾਸ ਕੀਤਾ? ਵੇਖੋ ਗਲਤੀ ਨਾ ਤੁਹਾਡੀ ਗੁੱਸਾ ਨਾ ਕਰਿਓ, ਵਿਸ਼ਵਾਸ ਤਾਂ ਤੁਸੀਂ ਕੀਤਾ ਨਾ। ਉਹੋ ਜਿਹੀਆਂ ਗੱਲਾਂ ਕੀਤੀਆਂ ਕੋਈ, ਮੈਂ ਸਾਰਾ ਕਰਜ਼ਾ ਮਾਫ ਕਰ ਦਿਆਂਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਪੈਨਸ਼ਨ ਹੈ ਇਹ ਮੈਂ 2500 ਕਰ ਦਿਆਂਗਾ, ਜਿਹੜੀ ਸ਼ਗਨ ਸਕੀਮ ਹੈ ਇਹ 5100 ਕਰ ਦਿਆਂਗਾ। ਹਰ ਘਰ ਦਾ ਇੱਕ ਬੱਚਾ ਨੂੰ ਨੌਕਰੀ ਲਾਵਾਂਗਾ ਤੇ ਜਿੰਨਾ ਚਿਰ ਨੌਕਰੀ ਨਹੀਂ ਲੱਗਦੀ 2500 ਰੁਪਇਆ ਦਿਆਂਗਾ। ਇਹ ਜਿਹੀਆਂ ਗੱਲਾਂ ਕੀਤੀਆਂ, ਹੋਰ ਕੀਤੀਆਂ, ਸਮਾਂ ਨਹੀਂ ਕਿ ਮੈਂ ਵਿਸਤਾਰ ਨਾਲ ਉਹਨਾਂ ਨੂੰ ਦੱਸ ਸਕਾਂ। ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਕੋਈ ਦੱਸਦੇ ਕਿ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਪ੍ਰੈਸ ਵਾਲੇ ਲੋਕ ਵੀ ਬੈਠੇ ਆ, ਅਸੀਂ ਪੂਰਾ ਨਹੀਂ ਕੀਤਾ। ਜਦੋਂ ਪਹਿਲੀ ਵਾਰ ਮੈਂ ਚੀਫ ਮਿਨਿਸਟਰ ਬਣਿਆ ਮੈਂ ਆਪ ਬਿਜਲੀ ਬੋਰਡ ਦੇ ਦਫ਼ਤਰ ਚ ਗਿਆ, ਉਹਨਾਂ ਦੇ ਅਫਸਰਾਂ ਨੂੰ ਮਿਲਿਆ ਕਿ ਮੇਰੇ ਦਿਲ ਚ ਹੈ ਕਿ ਕਿਸਾਨ ਸਾਡਾ ਬੜਾ ਕਮਜ਼ੋਰ ਹੋ ਗਿਆ, ਇਹਦੇ ਤੇ ਵੱਡਾ ਜੋ ਬੋਝ ਹੈ ਉਹ ਟਿਊਬਵੈਲਾਂ ਦੀ ਬਿਜਲੀ ਦਾ, ਇਹ ਮੈਂ ਜੇ ਮਾਫ ਕਰ ਦਿਆਂ ਤਾਂ ਕਿੰਨਾ ਖਜ਼ਾਨੇ ਦੇ ਬੋਝ ਪਏਗਾ। ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ, ਮੈਂ ਕੋਈ ਗੱਲ ਨਹੀਂ ਸਹਾਰ ਲਾਂਗੇ, ਪਰ ਕਿਸਾਨ ਨੂੰ ਦੁਖੀ ਨਹੀਂ ਹੁੰਦੇ। ਉਦੋਂ ਹੀ ਇਹ ਲਕੀਰ ਫੇਰਤੀ 6000 ਕਰੋੜ ਰੁਪਇਆ ਤੁਸੀਂ ਬਿਲ ਦਿੰਦੇ ਸੀ ਤੁਹਾਡੀਆਂ ਜੇਬਾਂ ਚ ਨਿਕਲਦਾ ਸੀ ਉਹ ਮਾਫ ਕਰਤਾ। ਅਮਰਿੰਦਰ ਸਿੰਘ ਆ ਗਿਆ ਉਹਨੇ ਫਿਰ ਹਟਾਤਾ, ਅਸੀਂ ਉਹ ਲਾਤਾ ਮੈਂ ਫਿਰ ਹਟਾਤਾ। ਹੁਣ ਇਹ ਜਿਹਾ ਕਦਮ ਚੁੱਕਣਾ ਹੈ ਕਿ ਆਉਣ ਵਾਲਾ ਕੋਈ ਵੀ ਮੁੱਖ ਮੰਤਰੀ ਹੋਵੇ ਉਹ ਤੁਹਾਡੇ ਤੇ ਲਾ ਨਹੀਂ ਸਕਦਾ। ਇਸੇ ਤਰ੍ਹਾਂ ਜੋ ਦਲਿਤ ਭਰਾਵਾਂ ਦੀਆਂ ਸਕੀਮਾਂ, ਗਰੀਬ ਵਰਗ ਦੇ ਲੋਕਾਂ ਦੀਆਂ ਸਕੀਮਾਂ ਸਾਰੀਆਂ ਦੀਆਂ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ, ਕਿਉਂਕਿ ਸਾਡੀ ਸੋਚ ਸਾਡੀ ਨਿਗਾਹ ਗਰੀਬ ਵੱਲ ਹੈ। ਔਰ ਸਾਨੂੰ ਗੁਰੂ ਸਾਹਿਬਾਨ ਦਾ ਵੀ ਹੁਕਮ ਹੈ ਕਿ ਖਜ਼ਾਨੇ ਦਾ ਮੂੰਹ ਗਰੀਬ ਦੇ ਮੂੰਹ ਤੱਕ ਜਾਣਾ ਚਾਹੀਦਾ। ਆ ਤੁਹਾਡੀਆਂ ਧਰਮਸ਼ਾਲਾ ਜੋ ਗਰੀਬਾਂ ਦੀਆਂ ਬਣੀਆਂ ਇਹ ਵੀ ਸ਼ੁਰੂ ਅਸੀਂ ਕੀਤਾ, ਪੈਨਸ਼ਨ ਵੀ ਅਸੀਂ ਸ਼ੁਰੂ ਕੀਤੀ ਹੈ। ਜਿਹੜਾ ਸ਼ਗਨ ਸਕੀਮ ਵੀ ਅਸੀਂ ਸ਼ੁਰੂ ਕੀਤੀ ਹੈ, ਆਟਾ ਦਾਲ ਵੀ ਅਸੀਂ ਸ਼ੁਰੂ ਕੀਤਾ ਹੈ। 35 ਲੱਖ ਪਰਿਵਾਰਾਂ ਨੂੰ ਜੋ ਆਟਾ ਦਿੰਦੇ ਸਾਂ, 1.5 ਕਰੋੜ ਦੇ ਗਰੀਬ ਪਾਪੂਲੇਸ਼ਨ ਨੂੰ ਫਾਇਦਾ ਪਹੁੰਚਦਾ। ਔਰ ਇੱਕ ਕਿਸਾਨਾਂ ਤੇ ਜਿਹੜਾ ਕਰਜ਼ਾ ਹੈ ਇਹਦਾ ਵੀ ਕਾਨੂੰਨ ਬਣਾਤਾ। ਔਰ ਅਮਰਿੰਦਰ ਸਿੰਘ ਕਹਿੰਦਾ ਸੀ ਮੈਂ ਸਾਰੇ ਜਿਹੜੇ ਮੁਲਾਜ਼ਮ ਕੱਚੇ ਕੰਟਰੈਕਟ ਪੱਕੇ ਕਰ ਦਿਆਂਗਾ। ਕਿਹਨੂੰ ਕੀਤਾ? ਇੱਕ ਨਹੀਂ ਕੀਤਾ। ਡੀਏਵੀ ਇੰਸਟਾਲਮੈਂਟ ਮੁਲਾਜ਼ਮਾਂ ਦੀਆਂ ਹਨ, ਮਤਲਬ ਕੋਈ ਕਿਸੇ ਵੀ ਕਿੱਤੇ ਕਰਨ ਵਾਲਾ ਹੈ ਉਹਦੇ ਨਾਲ ਇਸ ਨੇ ਧੋਖਾ ਕੀਤਾ। ਇਸ ਲਈ ਕਾਂਗਰਸ ਪਾਰਟੀ ਜਿਹੜੀ ਹੈ ਉਹ ਧੋਖੇ ਵਾਲੀ ਪਾਰਟੀ। ਅਸੀਂ ਵੀ ਲੋਕ ਲਾਏ ਦੀ ਤਾਲੀਮ ਵਾਸਤੇ ਬੜੀਆਂ ਯੂਨੀਵਰਸਿਟੀਆਂ ਕਾਲਜ ਖੋਲੇ ਹੈ, ਔਰ ਜਿਹੜਾ ਕਿਸੇ ਹਿੰਦੁਸਤਾਨ ਵਿੱਚ ਕਿਸੇ ਸੂਬੇ ਨੇ ਨਹੀਂ ਕੀਤਾ, ਗਰੀਬ ਵਰਗ ਦੇ ਬੱਚਿਆਂ ਨੂੰ ਵਧੀਆ ਤਾਲੀਮ ਵਾਸਤੇ ਸਪੈਸ਼ਲ ਸਕੂਲ ਖੋਲੇ।
ਔਰ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਕਦਮ ਜਿਹੜੇ ਹੈ ਉਹ ਚੁੱਕੇ ਸਿਹਤ ਵਾਸਤੇ ਆਪਾਂ ਨੂੰ ਸਭ ਤੋਂ ਵੱਡੀ ਬਿਮਾਰੀ ਕੈਂਸਰ ਦੀ ਬਿਮਾਰੀ ਸੀ ਕੋਈ ਐਸੇ ਇੰਤਜ਼ਾਮ ਨਹੀਂ ਸੀ ਕੈਂਸਰ ਦੀ ਬਿਮਾਰੀ ਦਾ ਇਲਾਜ ਕਰਨ ਵਾਸਤੇ ਤੇ ਜੇ ਉਹ ਹਸਪਤਾਲ ਤੁਹਾਡੇ ਸੰਗਰੂਰ ਬਾਬਾ ਭਾਵੇ ਹੋਮੀ ਹੋਮੀ ਭਾਵੇ ਉਹਨਾਂ ਦਾ ਇੱਥੇ ਹਸਪਤਾਲ ਕੈਂਸਰ ਦਾ ਬਠਿੰਡੇ ਕੈਂਸਰ ਦਾ ਹੁਣ ਬੀਬਾ ਸਿਮਰਤ ਕੌਰ ਜੀ ਦੀ ਕੋਸ਼ਿਸ਼ ਨਾਲ ਏਮਸ ਵੀ ਬਠਿੰਡੇ ਖੁੱਲ ਗਿਆ ਔਰ ਉਦੋਂ ਅਸੀਂ ਇਹ ਕੀਤਾ ਸੀ ਕਿ ਕੈਂਸਰ 1.5 ਲੱਖ ਰੁਪਇਆ ਮੁਫ਼ਤ ਕੋਈ ਉਦੋਂ ਪੈਸਾ ਨਾ ਲਿਆ ਜਾਵੇ ਜਿਹੜਾ ਕੋਈ ਮਰੀਜ਼ ਜਾਵੇ ਦਵਾਈਆਂ ਮੁਫ਼ਤ ਕਰਤੀਆਂ ਮੈਂ ਜੇ ਸਾਰੀਆਂ ਗੱਲਾਂ ਕਰਾਂ ਤਾਂ ਬਹੁਤ ਵੱਡਾ ਸਮਾਂ ਲੱਗਦਾ ਹੈ ਕੋਈ ਗੱਲ ਮੇਰਾ ਖਿਆਲ ਕੋਈ ਕਹਿ ਨਹੀਂ ਸਕਦਾ ਕਿ ਉਹ ਸਰਕਾਰ ਵਿੱਚ ਇਹ ਗੱਲ ਹੋਈ ਪਿੰਡ ਪਿੰਡ ਜਾਈਦਾ ਹਰ ਪਿੰਡ ਜਾਂਦਾ ਸਮਾਂ ਉੱਥੋਂ ਦੇ ਲੋਕਾਂ ਨੇ ਜੋ ਕਹਿਣਾ 5 ਮਿੰਟਾਂ ਚ ਕਰ ਦੇਣਾ ਇੱਕ ਹਲਕੇ ਨੂੰ ਵੀ ਮੈਂ ਇੱਕ ਦਿਨ ਵੀ ਕੀਤਾ ਤੇ ਪਿੰਡ ਪਿੰਡ ਵੀ ਗਿਆ ਸਾਡੇ ਕੋਲ ਕੋਈ ਖਜ਼ਾਨੇ ਦੀ ਕਮੀ ਨਹੀਂ ਕਰੋੜਾਂ ਰੁਪਏ ਹਰ ਹਲਕੇ ਦਿੰਦੇ ਸਾਂ ਤੇ ਕਿਸੇ ਨੂੰ ਨਾ ਨਹੀਂ ਇਸ ਲਈ ਜੋ ਅਮਰਿੰਦਰ ਸਿੰਘ ਨੇ ਕੀਤਾ ਹੈ ਇਹ ਤਾਂ ਇੱਕ ਥੋੜਾ ਜਿਹਾ ਅਸਲੀ ਹੁਣ ਗੱਲ ਕੀ ਹੈ ਸਮਝੋ ਜਿਹੜੀਆਂ ਕੌਮਾਂ ਸਮਝਦੀਆਂ ਨਹੀਂ ਉਹ ਖਤਮ ਹੋ ਜਾਂਦੀਆਂ ਕਿ ਹੁਣ ਨਿਸ਼ਾਨਾ ਕੀ ਹੈ ਇਹ ਨਿਸ਼ਾਨਾ ਇਹਨਾਂ ਦੇ ਹੈ ਕਿ ਜਿਹੜੀ ਇਹਨਾਂ ਨੂੰ ਸ਼ਕਤੀ ਮਿਲਦੀ ਹੈ ਉਹ ਗੁਰਧਾਮਾਂ ਤੋਂ ਮਿਲਦੀ ਹੈ ਜਦੋਂ ਅਕਾਲ ਤਖ਼ਤ ਸਾਹਿਬ ਅੱਗੇ ਅਰਦਾਸ ਕਰਕੇ ਸਰੋਵਰ ਸਾਹਿਬ ਤੋਂ ਚਰਨਾਮਤ ਲੈ ਕੇ ਦਰਬਾਰ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਕੋਈ ਆਪਾਂ ਗੱਲ ਸ਼ੁਰੂ ਕਰ ਲੈਂਦੇ ਹਾਂ ਮੋਰਚਾ ਕਰ ਲੈਂਦੇ ਹਾਂ ਤਾਂ ਵੱਡੀ ਤੋਂ ਵੱਡੀ ਤਾਕਤ ਵੀ ਉਹਨੂੰ ਕਾਮਯਾਬ ਨਹੀਂ ਹੋਣ ਤੋਂ ਰੋਕ ਨਹੀਂ ਸਕਦੀ ਇਸ ਕਰਕੇ ਇਹ ਚਾਹੁੰਦੇ ਹੈ ਜੋ ਕੁਛ ਹੋ ਰਿਹਾ ਹੈ ਕਿ ਕਿਸੇ ਤਰੀਕੇ ਨਾਲ ਜੋ ਗੁਰਧਾਮਾਂ ਸਾਡੇ ਅਧਿਕਾਰ ਐਸਜੀਪੀਸੀ ਦੇ ਇਹਨਾਂ ਦੇ ਕਬਜ਼ਾ ਕੀਤਾ ਜਾਏ ਅਸੈਂਬਲੀ ਦਾ ਸੈਸ਼ਨ ਹੋਇਆ ਉੱਥੋਂ ਕਾਂਗਰਸ ਦਾ ਵਜ਼ੀਰ ਅਗਾਂਹ ਕਿਸੇ ਨੂੰ ਦੂਜੀ ਪਾਰਟੀ ਨੂੰ ਕਹਿ ਰਿਹਾ ਸੀ ਕਿ ਹੁਣ ਤਾਂ ਆਪਾਂ ਰਲ ਕੇ ਕਬਜ਼ਾ ਕਰਨਾ ਦੇਖੋ ਮੈਂ ਉਦੋਂ ਪੁਰਾਣੀ ਗੱਲ ਵੀ ਤੁਹਾਨੂੰ ਯਾਦ ਹੋਣੀ ਹੈ ਇੱਥੇ ਉਦੋਂ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੋਣੇ ਹੈ ਕਿ ਅਮਰਿੰਦਰ ਨੇ ਕਿਹਾ ਕੁਛ ਹੋ ਜਾਏ ਇਹ ਮੈਂਬਰਾਂ ਨੂੰ ਚੁੱਕਣਾ ਪਏ ਕੋਈ ਗੱਲ ਕਰਨੀ ਪਏ ਸ਼੍ਰੋਮਣੀ ਕਮੇਟੀ ਦੇ ਕਬਜ਼ਾ ਕਰ ਅਸੀਂ ਸਾਰੇ ਮੈਂਬਰਾਂ ਨੂੰ ਲਗਾਏ ਬਾਲਾ ਸਾਹਿਬ ਉੱਥੋਂ ਫਿਰ ਦਿੱਲੀ ਲਗਾਏ ਦਿੱਲੀ ਤੋਂ ਹਵਾਈ ਜਹਾਜ਼ ਰਾਹੀਂ ਸਾਰਾ ਅੰਮ੍ਰਿਤਸਰ ਲੱਗਿਆ ਉੱਥੇ ਵੀ ਇਹਨਾਂ ਨੂੰ ਹੁਕਮ ਦਿੱਤਾ ਪੁਲਿਸ ਨੂੰ ਕਿ ਇਹਨਾਂ ਨੂੰ ਚੱਕ ਲਓ ਪਰ ਕਬਜ਼ਾ ਕਰ ਪਰ ਵੀਰੋ ਅਸੀਂ ਕਾਮਯਾਬ ਨਹੀਂ ਮੇਰਾ ਮਤਲਬ ਹੈ ਕਿ ਆਪਾਂ ਭਾਵੇਂ ਸਰਕਾਰ ਬਣੇ ਨਾ ਬਣੇ ਆਪਾਂ ਇੱਕ ਪਰ ਕਰ ਲਓ ਕਿ ਪਾਪੀਆਂ ਦੇ ਹੱਥ ਗੁਰਦੁਆਰਾ ਦਾ ਪ੍ਰਬੰਧ ਨਹੀਂ ਜਾਣ ਇਸ ਤੇ ਆਪਾਂ ਪੂਰਾ ਦਿਲ ਚਲੋ ਇਹ ਤਾਂ ਹੁਣ ਇਹ ਗੱਲਾਂ ਹੋ ਗਈਆਂ ਹੁਣ ਤੁਹਾਡੇ ਮਤਲਬ ਦੀ ਗੱਲ ਦੇਖੋ ਮੈਂ ਜੇ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਸੁਖਵੀਰ ਨੇ ਤੇ ਮੈਂ ਸਤਿਕਾਰ ਕੀਤਾ ਤਾਂ ਢੀਂਡਸਾ ਸਾਹਿਬ ਦਾ ਤੇ ਬ੍ਰਹਮਪੁਰਾ ਸਾਹਿਬ ਦਾ ਕੀਤਾ ਇਹ ਤਾਂ ਗੋਡੀ ਹੱਥ ਲਾਉਂਦਾ ਸੀ ਕਦੇ ਇਹ ਨਹੀਂ ਹੋਇਆ ਛੋਟੀ ਉਮਰ ਦਾ ਨਹੀਂ ਸਵਾਲ ਉਹਦੇ ਦਾ ਹੁੰਦਾ ਪ੍ਰਧਾਨ ਜਨਰਲ ਸੈਕਟਰੀ ਦੇ ਗੋਡੇ ਨੂੰ ਹੱਥ ਲਾਵੇ ਪ੍ਰਧਾਨ ਬ੍ਰਹਮਪੁਰਾ ਸਾਹਿਬ ਦੇ ਗੋਡੇ ਨੂੰ ਹੱਥ ਲਾਵੇ ਪਰ ਮੈਂ ਖੁਸ਼ ਹੁੰਦਾ ਸਾਂ ਕਿ ਵੱਡਿਆਂ ਦਾ ਸਤਿਕਾਰ ਜਿਹੜਾ ਹੈ ਉਹ ਕਰਨਾ ਚਾਹੀਦਾ ਮੈਨੂੰ ਤਾਂ ਕਈ ਵਾਰੀ ਉਹ ਆਖ ਦਿੰਦੇ ਕਿ ਜੀ ਸੁਖਵੀਰ ਨੂੰ ਤੁਸੀਂ ਚੀਫ ਮਿਨਿਸਟਰ ਕਿਉਂ ਨਹੀਂ ਬਣਾਉਂਦੇ ਉਹ ਮੈਂ ਕਿਹਾ ਮੈਂ ਨਹੀਂ ਚੰਗਾ ਲੱਗਦਾ ਮੈਨੂੰ ਕੀ ਹੋਇਆ ਮਤਲਬ ਇੱਥੋਂ ਤੱਕ ਸੀ ਹੁਣ ਭਾਵੇਂ ਕੁਛ ਆਖਦੇ ਨੇ ਇਹ ਡਿਕਟੇਟਰ ਸੀ ਇਹ ਕਿਸੇ ਚੀਜ਼ ਨੂੰ ਪੁੱਛਦੇ ਆ ਗੱਲ ਆ ਗਈ ਹੈ ਮੈਂ ਨਹੀਂ ਉਹਦੇ ਚ ਦੁਬਾਰਾ ਕਹਿਣਾ ਚਾਹੁੰਦਾ
ਤੁਸੀਂ ਉਹਦੀ ਜ਼ਿਕਰ ਹੋ ਗਿਆ ਸੰਗਰੂਰ ਵਾਲੇ ਤਾਂ ਬੜੇ ਚੰਗੇ ਤਰ੍ਹਾਂ ਜਾਣਦੇ ਹੋ ਕਿ ਢੀਂਡਸਾ ਸਾਹਿਬ ਦੇ ਹੁੰਦੇ ਪੱਤਾ ਨੀ ਝੂਲਦਾ ਸੀ ਉਹਨਾਂ ਦੇ ਦਿਲ ਇਹ ਇਕੱਲਾ ਇੱਥੋਂ ਦਾ ਨੀ ਉੱਥੋਂ ਤੱਕ ਇਵੇਂ ਜਿਵੇਂ ਬ੍ਰਹਮਪੁਰਾ ਸਾਹਿਬ ਹੈ ਮੈਂ ਹੈਰਾਨ ਹਾਂ ਕਿ ਜਿਹਨਾਂ ਲੋਕਾਂ ਨੂੰ ਏਡੀ ਵੱਡੀ ਸ਼ਕਤੀ ਦਿੱਤੀ ਹੋਵੇ ਏਡਾ ਵੱਡਾ ਮਾਨ ਸਤਿਕਾਰ ਹੋਵੇ ਉਹ ਪਾਰਟੀ ਜਿਸ ਵੇਲੇ ਵੱਧ ਲੋੜ ਹੈ ਏਕਤਾ ਦੀ ਉਹ ਪਾਰਟੀ ਦੇ ਪਿੱਛੇ ਛੁਰਾ ਮਾਰਦਾ ਵੇਖੋ ਤਿੰਨ ਮਾਵਾਂ ਹੁੰਦੀਆਂ ਆਪਣੀਆਂ ਇੱਕ ਮਾਂ ਜਿਹੜੀ ਤੁਹਾਨੂੰ ਜਨਮ ਦਿੰਦੀ ਹੈ ਪਾਲਦੀ ਪੋਸਦੀ ਹੈ ਇੱਕ ਉਹ ਮਾਂ ਹੁੰਦੀ ਹੈ ਇੱਕ ਮਾਂ ਧਰਤੀ ਹੈ ਜਿਹੜੀ ਤੁਹਾਨੂੰ ਖਾਣ ਪੀਣ ਨੂੰ ਅਨਾਜ ਦਿੰਦੀ ਹੈ ਫਲ ਫਰੂਟ ਦਿੱਤੀ ਹੈ ਧਰਤੀ ਸਭ ਕੁਛ ਦੀ ਉਹਨੂੰ ਮਾਂ ਤੇ ਤੀਜੀ ਮਾਂ ਜਿਹੜੀ ਹੈ ਉਹ ਪਾਰਟੀ ਹੈ ਕੋਈ ਕੋਈ ਇੱਜ਼ਤ ਜੋ ਦਿੰਦੀ ਇੱਜ਼ਤ ਪਹਿਲੀ ਮਾਂ ਨਹੀਂ ਦੇ ਸਕਦੀ ਦੂਜੀ ਮਾਂ ਨਹੀਂ ਦੇ ਸਕਦੀ ਇਹ ਤੀਜੀ ਮਾਂ ਹੈ ਜੋ ਇੱਜ਼ਤ ਦਿੰਦੀ ਹੈ ਉਹਦੇ ਦਿੰਦੀ ਹੈ ਵਜ਼ੀਰੀਆਂ ਦਿੰਦੀ ਹੈ ਇਹ ਉਹ ਮਾਂ ਪਾਰਟੀ ਤੇ ਜੇ ਉਹ ਮਾਂ ਪਾਰਟੀ ਨਾਲ ਕੋਈ ਧੋਖਾ ਕਰਦਾ ਹੈ ਇਹਨੂੰ ਭੈੜੀ ਗੱਲ ਜ਼ਿੰਦਗੀ ਚ ਕੋਈ ਹੋ ਨਹੀਂ ਸਕਦਾ ਮੈਂ ਇੱਥੋਂ ਤੱਕ ਕਿ ਚਲੋ ਸਿਆਸੀ ਮਸਲੇ ਤੇ ਉਹਨਾਂ ਦੀ ਰਾਇ ਲੈਣੀ ਹੁੰਦੀ ਸੀ ਜਿਹੜੇ ਮੇਰੇ ਜਾਤੀ ਪਰਿਵਾਰਕ ਮਸਲੇ ਹਨ ਉਹਨਾਂ ਦੇ ਵੀ ਮੈਂ ਰਾਇ ਲੈਂਦਾ ਮੈਂ ਆਪਣੀ ਲੜਕੀ ਦਾ ਰਿਸ਼ਤਾ ਕਰਨਾ ਸੀ ਕੈਰੋ ਪਰਿਵਾਰ ਨਾਲ ਔਰ ਬ੍ਰਹਮਪੁਰਾ ਸਾਹਿਬ ਦਾ ਵੀ ਹੋਈ ਤੇ ਮੈਂ ਬ੍ਰਹਮਪੁਰਾ ਸਾਹਿਬ ਨੂੰ ਪੁੱਛਿਆ ਕਿ ਬ੍ਰਹਮਪੁਰ ਸਾਹਿਬ ਤੁਸੀਂ ਮੇਰੇ ਭਰਾ ਹੋ ਮੈਂ ਰਿਸ਼ਤਾ ਕਰਨਾ ਚਾਹੁੰਦਾ ਤੁਹਾਨੂੰ ਤਾਂ ਕੋਈ ਇਤਰਾਜ਼ ਨਹੀਂ ਤੁਸੀਂ ਅਸੀਂ ਤਾਂ ਇੱਥੋਂ ਤੱਕ ਜਾਂਦੇ ਸਾਂ ਕਿ ਲੜਕੀਆਂ ਦੇ ਰਿਸ਼ਤੇ ਵੀ ਇਹਨਾਂ ਨੂੰ ਪੁੱਛ ਕੇ ਕਰਦੇ ਸਾਂ ਤੇ ਰੋਜ਼ਮਰਾ ਦੀ ਤਾਂ ਕੋਈ ਗੱਲ ਹੀ ਕੋਈ ਨਹੀਂ ਇਲਾਜ ਕੀ ਹੁਕਮ ਜੋ ਢੀਂਡਸਾ ਸਾਹਿਬ ਕਹਿਣ ਕੋ ਬ੍ਰਹਮਪੁਰਾ ਸਾਹਿਬ ਕਹਿਣ ਉਹਨੂੰ ਇਲਾਹੀ ਹੁਕਮ ਸਮਝਦੇ ਆ ਬ੍ਰਹਮਪੁਰਾ ਸਾਹਿਬ ਦਾ ਲੜਕਾ ਖੜਾ ਹੋਇਆ ਇਲੈਕਸ਼ਨ ਚ ਮੈਂ ਇੱਕ ਮਹੀਨਾ ਰਿਹਾ 60,000 ਵੋਟਾਂ ਦੇ ਉਹਨੂੰ ਆਹ ਜਿਤਾਇਆ ਕਿਵੇਂ ਕੋ ਗੁਰਦਾਸਪੁਰ ਦਾ ਕੀ ਨਾਮ ਉਹਦਾ ਹੈ ਸੇਖਵਾ ਉਹਦੇ ਵੀ ਇੰਨਾ ਮਹੀਨਾ ਲਾ ਉਹਨੂੰ ਜਿਤਾਇਆ ਫਿਰ ਅਗਲੀ ਵਾਰ ਉਹ ਹਾਰ ਗਿਆ ਇੱਕੋ ਵੋਟ ਸੀ ਜਿਹਦਾ ਚੇਅਰਮੈਨ ਮਿਨਿਸਟਰ ਰਹਿਦਾ ਹੁੰਦਾ ਸੀ ਮੈਂ ਉਹਨੂੰ ਉਹ ਬੋਰਡ ਦਾ ਚੇਅਰਮੈਨ ਹੁਣ ਦੱਸੋ ਤੁਸੀਂ ਇਸ ਤੋਂ ਵੱਧ ਅਸੀਂ ਕੀ ਦੇ ਸਕਦੇ ਮੈਂ ਤਾਂ ਉਦੋਂ ਇਸ ਵਿੱਚ ਜਾਨ ਵੀ ਮੰਗ ਲੈਂਦੇ ਮੈਂ